दिखाइए अजय ट्रैक्टर सोनाली का वर्ल्ड ट्रैक देखो बाबे 54 हूँ सी आर डी आई दे विच आउण लग गया। मैनूं लगदा दूजे विच हुण आउंदा नहीं गा, इह औखा मिलदा दूजे च। अज करिया रोटावेटर लॉन्च ते इहदे च गेयर बक्से दे विच फर्क पाया जिहदे नाल ट्रैक्टर ते लोड बहुत घट पऊगा। कहिंदे 45 एच पी तक भी तुसीं 8 फुट चला सकदे हो। ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਬਲੌਗ ਥੋੜ੍ਹਾ ਦੇਰ ਬਾਅਦ ਆ ਰਿਹਾ, ਸੋ ਆਪਾਂ ਝੋਨੇ ਦੇ ਵਿੱਚ ਉਲਝੇ ਹੋਏ ਸੀ, ਹੋਰ ਕੰਮਾਂ ਕਰਨ ਦੇ ਵਿੱਚ ਉਲਝੇ ਹੋਏ ਸੀ। ਲਓ ਜੀ, ਹਾਂਜੀ ਮੁੰਡਿਓ ਕੀ ਹਾਲ ਨੇ ਤੁਹਾਡੇ? ਵਧੀਆ। ਹੋਰ ਕੀ ਕਰਦੇ? ਅੱਜ ਕੱਖ ਬੀਜ ਰਹੇ ਹਾਂ, ਸੋ ਬਣਾਉਂਦੇ ਹਾਂ ਬਲੌਗ ਜਾ ਕੇ। ਅੱਜ ਤੁਹਾਨੂੰ ਪੁੱਛਦੇ ਹਾਂ ਗੱਲਾਂ ਬਾਤਾਂ ਕੀ ਬਣਦਾ ਕੀ ਨਹੀਂ। हाँ जी भाई बाबे, कल आप बीजी सी मक्की, तो हूँ आप चले पटियाले अपना एग्रीजोन वाले दी। सो उत्थे काम कार सीगा, तो उत्थे चले हैं, तो हूँ एक दो काम कार करके उन्होंने बुलाया सी। कोई सुपर सीडर की लॉन्चिंग कोई नवे स्टाइल का कुछ चेंज करना चाहते सी, तो हूँ मैं उत्थे जा रहा, थोनों जाके दिखाऊंगा। तो ब्लॉग नाल जुड़े रहो, ब्लॉग लेट आ रहे हैं। असल दे विच कोई कंटेंट नहीं सी मैं बनावां की, तो हूँ अज मिले, चलो सोचा भी चलो बनाने, कल बीजते सी चलो अच्छ कुछ आ हो जाना। सो हूँ आप बस पटियाले पहुँचने वाली हाँ, बस कुछ समय के पटियाले पहुँच जाना आपने, तो उस तो बाद फिर सीधा जाके आप पहुँच जाना एग्री जोन। मेरे ख्याल च दौलतपुर, अपनी दौलतपुर की नहीं जाके आना प्लांट, बाकी थोड़ा मैं जाके दिखाऊंगा। बई बाबे आप पहुँच गए एग्री जोन वाले दी, तो रोटावेटर की लॉन्चिंग है जी हो जा रही है, थोड़ा दिखाने। तो किसान भरा भी आ चुके ने, जो चलाण दे साधन ने सारे उही ने, पर इहदे विच इक चीज अलग है, वो है भी इह 15% तक तेल की बचत दिंदा। कहना बहुत सौखा है जी, सुन नूं भी चंगा लगता भी 15% तेल की बचत दिंदा है, पर किराए वाले वीरां वास्ते बहुत वड्डी गल हुंदी है। मान लो जे एक एकड़ दे विच 6 लीटर तेल लगता है, 15% दे हिसाब नाल 900 ml दा एक्स्ट्रा लग्गिया, ये प्रीमियम क्वालिटी का, जिन्हें ज्यादा खेती करनी है ज्यादा काम करना है वह इनवैसटमेंट करूंगा, उन्नी ही उहदे अंदर बचत होगी। हुण एक तां तेल की बचत की गल कीती है जी साने, दूजा जदों कोई फार्मर कोई मशीन लेंदा तेल की बचत वास्ते मशीन नहीं लेंदा, तेल की बचत एक असैसरी है, एक नाल लग्या हुआ पार्ट है, वह कदे वास्ते लेंदा? मेरे खेतों के बिजाई वधिया हो गई। अज करिया रोटावेटर लॉन्च, तो ये गेयर बक्से दे विच फर्क पाया जिहदे नाल ट्रैक्टर ते लोड बहुत घट पऊगा। कहिंदे 45 एच पी तक भी तुसीं 8 फुट चला सकदे हो। तो एक इहदा जिहड़ा मैनूं सब तों वधिया लग्गिया, इहदा रोटावेटर वाला खोलण नूं मिंट लगदा, सिर्फ आ 5 नट ने, सुपर सीडर खत्म, ते किन्ने ने 2 नट इधर, 2 4 नट मशीन दे ने, ते 4 नट अपने जिहड़े सुपर सीडर के पिछे जगाड़ जिहा लग्गिया उहदे ने, बस 4 नट खोल के सीधा रोटावेटर बन जूगा। जिवें बाकी आम तां बहुत टाइम लग जांदा ना खोलण नूं, ते आ सही आ, ते बाकी पूरा घेंट ब्रांड आ, घेंट क्वालिटी आ, खेत दे विच सर्विस आ, पूरी नवीं नवीं चीज़ां लॉन्च कर रहे हैं, पूरी घेंट चीज़ आ बाबे। मुक्की गल आ, गेयर बक्सा बनाया कुछ इन्होंने, सिस्टम पा के बिच्चे
ਵੀ ਜਿਹੜਾ ਟਰੈਕਟਰ ਤੇ ਲੋਡ ਨਾ ਪਵੇ ਇਹਨਾਂ ਦਾ ਮੇਨ ਮੋਟਿਵ ਇਹ ਤੇ ਕਿ ਕਣਕ ਬਿਜਾਈ ਦੇ ਵਿੱਚ ਕੁਝ ਫਰਕ ਪਾਇਆ ਕਣਕ ਬਿਜਾਈ ਦੇ ਵਿੱਚ ਨਾ ਕੁਝ ਇਹਦੇ ਪੋਰਾਂ ਪੂਰਾਂ ਦੇ ਵਿੱਚ ਜਿਵੇਂ ਪਹਿਲਾਂ ਪੋਰ ਬੰਦ ਹੋ ਜਾਂਦਾ ਤਾਂ ਕੁਝ ਹੋ ਜਾਂਦਾ ਤਾਂ ਹੁਣ ਪੋਰ ਨਹੀਂ ਬੰਦ ਹੋਊਗਾ ਹੁਣ ਸਿੱਧਾ ਕੰਮ ਚੱਲਦਾ ਇਹਨਾਂ ਦਾ ਤੇ ਡਿਸਕ ਬ੍ਰੇਕਾਂ ਵਧੀਆ ਸਟੀਲ ਦੀਆਂ ਯੂਜ਼ ਕਰਦੇ ਨੇ ਕੋਈ ਜ਼ਰ ਨਹੀਂ ਕੋਈ ਕੁਝ ਨਹੀਂ ਤੇ ਆ ਗਰਾਰੀਆਂ ਨੇ ਖੁੱਲ੍ਹਾ ਸਮਾਨ ਪਿਆ ਤੁਸੀਂ ਜਿਵੇਂ ਮਰਜ਼ੀ ਚੈੱਕ ਕਰ ਸਕਦੇ ਹੋ ਤੇ ਓਕੇ ਬਾਬਿਓ ਇੰਨਾ ਕੁ ਸੀ ਅਤੇ ਬਾਕੀ ਹੋਰ ਦੇਖਦੇ ਹਾਂ ਕੁਛ ਮਿਲਿਆ ਤਾਂ ਜ਼ਰੂਰ ਬਣਾਵਾਂਗੇ ਤੁਹਾਨੂੰ ਰੂਟਾਵੀਟਰ ਦੀ ਜਾਣਕਾਰੀ ਸਰ ਵੀ ਮਿਲੇ ਨੇ ਅਤੇ ਅੱਜ ਪੂਰਾ ਇਹਨਾਂ ਐਗਜੀਬਿਸ਼ਨ ਲਾਇਆ ਹੋਇਆ ਐਗਜੀਜ਼ੋਨ ਵਾਲਿਆਂ ਨੇ ਇਹਨਾਂ ਦਾ ਸਭ ਤੋਂ ਮੇਨ ਸੁਪਰ ਸੀਡਰ ਤਾਂ ਫੇਮਸ ਆ ਆਹ ਨਵੀਂ ਆਈਟਮ ਕਰਤੀ ਇਹਨਾਂ ਨੇ ਚੋਪਰ ਆਪਣਾ ਜਿਵੇਂ ਟੋਕਾ ਅੱਜ ਕੱਲ੍ਹ ਮੱਕੀ ਦਾ ਚਾਰ ਪਾਉਂਦੇ ਨੇ ਜਿਵੇਂ ਸਾਰੇ ਲੇਜ਼ਰ ਕਰਾ ਵੀ ਪਰ ਆਪਣੇ ਕੋਲ ਹੈਗਾ ਹੀ ਆ ਯੂਜ਼ ਕਰ ਰਹੇ ਹਾਂ ਆਹ ਬੇਲਰ ਦਾ ਰੈਕਰ ਆ ਗਿਆ ਜੀ ਅਤੇ ਉਹ ਤੋਂ ਬਾਅਦ ਇਹ 9 ਫੁੱਟਾ ਰੂਟਾਵੀਟਰ ਲੱਗਦਾ ਹੈ ਨਾ ਜੀ ਇਹ 9 ਫੁੱਟਾ ਹੀ ਹਾਂ 9 ਫੁੱਟਾ ਰੂਟਾਵੀਟਰ ਆ ਗਿਆ ਅਤੇ ਉਹ ਤੋਂ ਬਾਅਦ ਆਲੂ ਪੱਟਣ ਵਾਲੀ ਮਸ਼ੀਨ ਵੀ ਬਣਾਤੀ ਲਓ ਦੇਖੋ ਨਵੇਂ ਡਿਜ਼ਾਈਨ ਦੇ ਵਿੱਚ ਬਣਾਤੀ ਇਹਨਾਂ ਨੇ ਹੋਰਾਂ ਨਾਲ ਥੋੜ੍ਹੀ ਡਿਫਰੈਂਟ ਕਰਤੀ ਬਹੁਤ ਸੋਹਣੀ ਅਤੇ ਮੇਨ ਚੀਜ਼ ਜਿਹੜਾ ਹੁਣ ਅੱਗੇ ਚੱਲਣਾ ਹੈ ਬੇਲਰ ਬੇਲਰ ਦੇ ਉੱਤੇ ਮਿਹਨਤ ਜੀ ਇਹ ਜਰਮਨ ਮੇਡ ਹੈ ਇਹ ਜਰਮਨ ਮੇਡ ਹੈ ਜੀ ਬਹੁਤ ਘੈਂਟ ਕੰਪਨੀ ਹੈ ਅਤੇ ਪੂਰਾ ਬੇਲਰ ਵੀ ਇਹਨਾਂ ਦਾ ਪੂਰਾ ਘੈਂਟ ਆ ਅਤੇ ਇਹ ਵੀਰੇ ਦੂਜੀਆਂ ਵੱਡੀਆਂ ਗੱਠਾਂ ਵਾਲਾ ਨਾ ਜੀ ਗੋਲ ਗੱਠਾਂ ਵਾਲਾ ਜਿਹੜਾ ਚੌਰਸ ਵਾਲਾ ਉਹ ਕਦੋਂ ਤੱਕ ਕਰ ਰਹੇ ਹੋ ਥੋੜ੍ਹਾ ਜਿਹਾ ਵਰਕ ਰਹਿੰਦਾ ਉਹਦੀ ਵੀਡੀਓ ਮੈਂ ਬਣਾ ਕੇ ਭੇਜ ਦੂੰਗਾ ਓਕੇ ਸਰ ਨਾ ਨਾ ਕੋਈ ਗੱਲ ਨਹੀਂ ਉਹਦੇ 'ਤੇ ਵੀ ਜਦੋਂ ਹੋ ਗਿਆ ਰੇਡੀ ਆਪਾਂ ਉਹਦੀ ਸਪੈਸ਼ਲ ਇੱਕ ਵੀਡੀਓ ਬਣਾ ਲਾਂਗੇ ਜੀ ਅਤੇ ਆ ਇਹਨਾਂ ਦਾ ਬਹੁਤ ਸੋਹਣਾ ਉਹ ਰੈੱਡ ਕਲਰ ਦਾ ਬਣਾ ਰਹੇ ਹਾਂ ਉਹ ਰੈੱਡ ਕਲਰ ਦਾ ਠੀਕ ਹੈ ਠੀਕ ਹੈ ਜੀ ਭਾਈ ਜੀ ਅਗਲਾ ਦਿਨ ਹੋ ਚੁੱਕਿਆ ਹੁਣ ਆਪਾਂ ਸਪਰੇ ਕਰ ਰਹੇ ਹਾਂ ਅੱਜ ਜਿਹੜੀ ਆਪਣੀ ਨਿਸਰਗੀ ਜਿਹੜੀ ਛੱਬੀ ਉਹਦੇ ਸਪਰੇ ਕਰ ਰਹੇ ਹਾਂ ਅਤੇ ਆਲੂ ਲਾਉਣੇ ਨੇ ਆਪਾਂ ਆਲੂ ਅਤੇ ਆਪੇ ਆਪਾਂ ਵਾਲਾ ਖੇਤ ਕਰ ਲਿਆ ਆਪਾਂ ਲੈ ਕੇ ਚੱਲਿਆ ਇਹਨੂੰ ਬੈਗ ਦੂਜੇ ਖੇਤ 'ਤੇ ਪਰ ਜਿਹੜੀ ਜਿਹੜੀ ਆਪਣੀ ਨਿਸਰੀ ਵੀ ਆ ਛੱਬੀ ਉੱਥੇ ਉੱਥੇ ਕਰ ਲਾ ਟਰੈਕਟਰ ਬਣਾਉਣ ਦੇ ਖੜਾ ਚੱਲ ਪੈਪ ਖਿੱਚੀਏ ਪਰੇ ਜਾ ਕੇ ਸਪਰੇ ਆ ਦੇਖੋ ਤੁਸੀਂ ਇਹ ਛੱਬੀ ਹੈ ਇੱਥੇ ਲਾਵਾਂਗੇ ਆਪਾਂ ਆਲੂ ਉਤਨ ਕੀ ਲਿਆ ਕਰਾਂਗੇ ਆਲੂਆਂ ਦੇ ਪੂਰਾ ਓਕੇ ਪ੍ਰੋਗਰਾਮ ਹੈ ਗਰਮੀ ਪੂਰੀ ਮੀਂਹ ਜਿਹਾ ਵਾਲਾ ਮੌਸਮ ਹੈ ਪਰ ਫਿਰ ਵੀ ਗਰਮੀ ਤਾਜ਼ੀ ਹੋ ਜਾਂਦੀ ਹੁੰਦੀ ਆ ਹੋਰ ਦੱਸੋ ਆਪੇ ਉਹ ਜੀ ਲਵਲੀ ਅੱਜ ਕਰਿਆ ਆਪਾਂ 2 ਕਿੱਲੇ ਸਪਰੇ ਆਪਾਂ ਜੀ ਸਪਰੇ ਕਰਕੇ ਹਟੇ ਆ ਕਿਹੜੀ ਕਿਹੜੀ ਕਰੀਆ ਉਹ ਦੱਸ ਦੇ ਸਿਟ ਫਲਾਈਟ ਹਾਂ ਗੋਬ ਸੁੰਡੀ ਹਾਂ ਔਰ ਕਿਆ ਗੋਬ ਸੁੰਡੀ ਸਿਟ ਫਲਾਈ ਪਤਾ ਲਪੇ ਸਿਟ ਫਲਾਈਟ ਕਰੀਆ ਪੱਤਾ ਲਪੇਟ ਕਰਤੀ ਗੋਬ ਸੁੰਡੀ ਦੀ ਕਰਤੀ ਪੱਤਾ ਲਪੇਟ ਹੋ ਗਈ ਹਨਾ ਲਓ ਜੀ ਇਹ ਹੁਣ ਅੱਜ ਕਿੰਨੀ ਤਰੀਕ ਹੋ ਗਈ 22 ਅਗਸਤ ਇਹ ਵੱਡੀ ਜਾਊਗੀ 25 ਤੱਕ ਮੈਨੂੰ ਲੱਗਦਾ ਵੱਡੀ ਜਾਊਗੀ 25 ਸਤੰਬਰ ਤੱਕ ਸਤੰਬਰ ਤੱਕ ਨਹੀਂ ਹੈ ਇਹ ਵੱਡ ਹੋਊਗਾ 25 1 ਅਕਤੂਬਰ ਨੂੰ ਵੱਡ ਹੋ ਜਾਵੇ 2 ਅਕਤੂਬਰ ਨੂੰ ਵੱਡ ਹੋ ਜਾਵੇ ਜਾਣਾ ਅਕਤੂਬਰ ਚ ਹੈ ਨੇ ਬਸ ਠੀਕ ਹੈ ਠੀਕ ਹੈ ਹੁਣ ਆਪਾਂ ਕਿਆ ਕਰਨਾ ਬਸ ਓਕੇ ਆ ਹਾਂ ਬਸ ਚਲੋ ਮਾੜਾ ਜਿਹਾ ਸਭ ਲਓ ਜੀ ਸਪਰੇ ਕਰਕੇ ਆਪਾਂ ਬੂਮ ਲਾ ਤਾਂ ਅੰਦਰ ਟਰੈਕਟਰ ਲਾ ਤਾਂ ਅੰਦਰ ਅੱਜ ਲੈ ਕੇ ਆਉਣਾ ਆਪਾਂ ਜਾ ਕੇ ਰੇ ਡਾਈ ਲੈ ਕੇ ਆਉਣੇ ਨੇ ਕੁਛ ਪਟਾਸ ਲੈ ਕੇ ਆਉਣੀ ਆ ਹੋਰ ਘਰ ਦੇ ਸੌਦੇ ਪੱਤੇ ਲੈ ਕੇ ਆਉਣੇ ਨੇ ਅੱਜ ਵਲੌਗ ਬਣਾਉਣ ਦਾ ਮੌਕਾ ਮਿਲਿਆ ਕੰਟੈਂਟ ਵੀ ਹੋਵੇ ਯਾਰ ਬਣਾਉਣ ਨੂੰ ਲਓ ਜੀ ਲਓ ਬਾਈ ਜੀ ਆਪਾਂ ਚੱਲੇ ਸਪਰੇ ਕਰਤੀ ਸੀ ਸਵੇਰੇ ਹੁਣ ਆਪਾਂ ਸੋਸਾਇਟੀ ਚੱਲੇ ਹਾਂ ਸੋਸਾਇਟੀ 'ਚੋਂ ਇੱਕ ਤਾਂ ਆਪਾਂ ਲੈ ਕੇ ਆਉਣਾ ਗਾ ਕਾਫੀ ਦਿਨਾਂ ਬਾਅਦ ਟਰੈਕਟਰ ਚਲਾਇਆ ਸਟੀਅਰਿੰਗ ਜਮਾਂ ਟਾਈਟ ਹੋਇਆ ਵਾ ਮੁੜ ਨਹੀਂ ਰਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ ਬਾਹਲਾ ਟਾਈਟ ਹੋਇਆ ਵਾ ਲਓ ਜੀ ਪਹੁੰਚ ਗਏ ਸੋਸਾਇਟੀ ਦੇ ਵਿੱਚ ਲੱਦ ਦਿਓ ਹੁਣ ਡਾਈ ਕਿੱਥੇ ਗਿਆ ਨੰਦੂਆ ਬਾਈ ਭੱਜ ਗਿਆ ਉਹਨੇ ਨਹੀਂ ਲੱਦਣਾ ਜੀ ਡਾਈ ਲੱਗ ਗਏ ਲੱਦਣ ਬੰਦੇ ਹੋਰ ਮੀਂਹ ਤਾਂ ਐਡੇ ਐਡੇ ਪੈ ਗਏ ਹੁਣ ਇਹਨੂੰ ਕਾਲਾ ਤੇਲ ਮਲ ਕੇ ਫਿਰ ਅੰਦਰ ਲਾਉਂਗੇ ਨਾ ਕਾਲਾ ਤੇਲ ਹੀ ਮਲ ਦੇਣਾ ਆਪਾਂ ਮੰਗਲੈਲ ਹਾਂ ਖਾਸਾ ਮਾੜਾ ਹਾਲ ਹੋਇਆ ਹੋਇਆ ਟਰਾਲੀ ਦਾ ਤਾਂ ਯਾਰ ਪੈ ਨਹੀਂ ਗੱਲ ਠੀਕ ਹੈ ਇਹਨੂੰ ਕਾਲਾ ਤੇਲ ਮਲ ਕੇ ਅੰਦਰ ਲਾ ਦਿੰਦੇ ਹੈਂ ਹਾਂ ਲਓ ਜੀ ਆਲੂਆਂ ਦੀ ਤਿਆਰੀ ਫੁੱਲ ਜ਼ੋਰਾਂ 'ਤੇ ਚੱਲ ਰਹੀ ਡਾਈ ਆਪਾਂ ਲੈ ਚੱਲੇ ਅੱਜ ਲਓ ਬਾਈ ਦੇਖੋ ਇਹ ਆਲੂਆਂ ਦੀ ਤਿਆਰੀ ਹੋ ਰਹੀ ਆ ਜੀ ਬਾਬਿਓ ਆਪਾਂ ਘਰੇ ਪਹੁੰਚ ਚੁੱਕੇ ਹਾਂ
ਯਾਰ ਟਰੈਕਟਰ ਦੇ ਵਿੱਚ ਪਤਾ ਨਹੀਂ ਕੋਈ ਚੱਕਰ ਹੈਗਾ, ਇਹਨੂੰ ਆਪਾਂ ਦਿਖਾ ਕੇ ਲੈ ਕੇ ਆਉਣਾ, ਸ਼ਾਮ ਨੂੰ ਦਿਖਾ ਕੇ ਲੈ ਕੇ ਆਵਾਂਗੇ। ਪਤਾ ਨਹੀਂ ਇੰਨੇ ਦਿਨ ਖੜਨ ਕਰਕੇ ਪਾਵਰ ਸਟੇਅਰਿੰਗ ਵਰਕ ਸਲੋ ਕਰ ਰਿਹਾ ਬਹੁਤ ਜ਼ਿਆਦਾ। ਇਹ ਨਹੀਂ ਪਤਾ ਹੁਣ ਇਹ 'ਚ ਕੀ ਨੁਕਸ ਪੈਗਾ, ਇਹ ਨਹੀਂ ਪਤਾ ਆਹ ਢਿੱਲਾ ਸਟੇਅਰਿੰਗ ਢਿੱਲਾ, ਇਹ ਨਹੀਂ ਪਤਾ ਸੀਐਲ ਘੱਟ ਆ, ਹੁਣ ਪਤਾ ਨਹੀਂ। ਆਪਾਂ ਨੂੰ ਸ਼ਾਮ ਨੂੰ ਏਜੰਸੀ ਦੇ ਵਿੱਚ ਦਿਖਾ ਕੇ ਆਉਂਦੇ ਹਾਂ ਬਾਬਿਓ, ਬਹੁਤ ਜ਼ਿਆਦਾ ਜ਼ਰੂਰੀ ਕੰਮ ਆ ਵਾਲਾ। ਬਾਕੀ ਆ ਗਿਆ ਆਪਾਂ ਡਾਈ ਲਿਆਂਦਾ ਉਹਦੇ ਜੋਗਾ, ਆਲੂਆਂ ਜੋਗਾ, ਬਾਕੀ ਕਣਕ ਬੀਜ ਦਾਂਗੇ ਜਿਹੜਾ ਬਚ ਗਿਆ। ਸਕਾਰਪੀਓ ਵੀ ਧੋਣੇ ਵਾਲੀ, ਬਾਹਲੀ ਗੱਡੀ ਗੰਦੀ ਹੋਈ ਵੀ ਆ। ਸੋ ਵਲੋਗ ਬਣਾਇਆ ਕਰਾਂਗੇ ਹੁਣ ਅਤੇ ਕਿਣ ਕਿਣ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਬੁਲਟ ਦਾ। ਲਓ ਜੀ ਆਪਾਂ ਅੱਜ ਘੁੰਮਦੇ ਫਿਰਦੇ ਆ ਗਏ ਅੰਕਲ ਜੀ ਹੋਰਾਂ ਕੋਲ। ਪ੍ਰੀਤ ਤਾਂ ਹੁਣ ਕੈਨੇਡਾ ਰਹਿੰਦਾ ਅਤੇ ਐਨ ਸਮਾਨ ਸਾਰਾ ਆਇਆ ਹੋਇਆ ਨਾ ਅੰਕਲ ਜੀ ਸਵਾਰ ਤਾਂ। ਆਹ ਪੱਖੇ ਦੇਖ ਲਓ ਬਾਈ, ਟਰੱਕਾਂ ਦੇ ਗੋਭੀ ਵੀ ਅੰਕਲ ਵਿੱਚ ਰੱਖੀ ਫਿਰਦੇ ਨੇ, ਘਰ ਦਾ ਸਮਾਨ ਘਰੇਲੂ ਹੈ ਨਾ। ਅਤੇ ਆਹ ਟਰੈਕਟਰਾਂ ਦੇ ਜਿਵੇਂ ਬੱਚੇ ਬਹੁਤ ਕਹਿੰਦੇ ਨੇ ਵੀ ਸਾਨੂੰ ਟਰੈਕਟਰਾਂ ਦੇ ਮਾਡਲ ਨਹੀਂ ਮਿਲਦੇ, ਹੁਣ ਜਿਵੇਂ 855 ਸਵਰਾਜ ਦਾ ਓਰਿਜਨਲ ਪਿਆ ਦੇਖ ਲਓ ਇਹਨਾਂ ਕੋਲ, ਆਸ਼ੇ ਦਾ ਪਿਆ ਹੈ ਨਾ, ਆਹ ਦੇਖੋ ਸਾਰੇ ਮਾਡਲ ਆਏ ਪਏ, ਨਵੇਂ ਟਰੈਕਟਰ ਆਏ ਆ, 15 ਟਰੈਕਟਰ ਹੈ ਜੀ। ਕੰਟੇਨਰ ਆ ਗਿਆ ਅੱਜ ਤਾਂ, ਕੰਟੇਨਰ ਖਾਲੀ ਨਿਕਲਿਆ ਇੱਕ ਪਹਿਲਾਂ ਹੀ। ਆਹ ਕਿਹੜਾ ਲਓ ਜੀ ਸਵਰਾਜ, ਸਵਰਾਜ 855, ਫਿਰ ਆਸ਼ਾ ਹੈ ਓਰਿਜਨਲ, ਆਸ਼ਾ ਬਹੁਤ ਪਿਆਰਾ ਬਣਾਇਆ ਹੋਇਆ ਟਰੈਕਟਰ। ਇਹ ਕਿਹੜਾ ਜੀ, ਸਟੀਅਰਿੰਗ ਦੇਖ ਲੋ ਟਰੈਕਟਰ ਦਾ, ਟਰੱਕਾਂ ਦਾ ਕੋਈ ਬਾਰ ਲਾਈਟ ਕੁਛ ਵੀ ਹੈ ਨਾ, ਪੂਰਾ ਇੱਕ ਤਾਂ ਇੱਕ ਸਮਾਨ ਪਿਆ, ਇੱਕ ਤਾਂ ਇੱਕ ਆਹ ਫਾਰਮ ਟਰੈਕ ਦੀਆਂ ਲਾਈਟਾਂ ਤੁਸੀਂ ਲੱਭੀ ਜਾਂਦੇ ਹੋ ਕਿੱਥੋਂ ਮਿਲਣਗੀਆਂ, ਇਹ ਓਰਿਜਨਲ ਵੀ ਪਈਆਂ, ਸਿੰਪਲ ਵੀ ਪਈਆਂ। ਆਹ ਦੇਖੋ ਜਿਹੜੀਆਂ ਆਪਾਂ ਫਾਰਮ ਟਰੈਕ ਨੂੰ ਪਿੱਛੋਂ ਆਉਂਦੀਆਂ ਨੇ, ਆਹ ਫੋਰਡ ਵੀ ਆ ਗਿਆ, ਫੋਰਡ 3600 ਵੀ ਆ ਗਿਆ ਲੋਕ। ਹੋਰ ਦੱਸੋ ਹੁਣ ਕੀ ਚਾਹੀਦਾ ਅੰਕਲ ਕੋਲ, ਤਾਂ ਪੂਰਾ ਇੱਕ ਤਾਂ ਇੱਕ ਸਮਾਨ ਆਇਆ ਹੋਇਆ, ਝਾਲਰਾਂ ਗੱਡੀਆਂ ਦੇ ਵਿੱਚ ਲਾਉਣ ਨੂੰ, ਟੈਕਸੀਆਂ ਦੇ ਵਿੱਚ ਸਟੇਅਰਿੰਗ, ਮਤਲਬ ਕੁਛ ਵੀ ਯਾਰ ਮੋਡੀਫਿਕੇਸ਼ਨ ਨਹੀਂ ਆਉਣਾ, ਇੰਨੀਆਂ ਨਿਓਨਾ ਸਸਤੀਆਂ ਹੋਈਆਂ ਹੋਈਆਂ ਬਾਬਿਓ। ਝਾਲਰ ਦਿਖਾਉਂਦੇ ਹਾਂ ਨਾ ਜੀ, ਆਹ ਦੇਖੋ ਜਾਊਗੀ ਯਾਰ, ਟਰਾਲੇ ਉਧਰ ਭੇਜਣਾ ਹੋਵੇ ਸਮਾਨ, ਫਿਰ ਆਪਣਾ ਅੱਛਾ ਕੋਰੀਅਰ ਹੋ ਜਾਂਦਾ ਜੀ। ਚਲੋ ਵਧੀਆ ਵਧੀਆ, ਓਕੇ ਓਕੇ, ਚਲੋ ਵਧੀਆ, ਫਿਰ ਤਾਂ ਬਹੁਤ ਵਧੀਆ ਕੰਮ। ਓਕੇ ਕੇਸਰੀ ਬਹੁਤ ਸੋਹਣਾ ਲੱਗਦਾ, ਹਾਂਜੀ ਹਾਂਜੀ ਹਾਂਜੀ, ਆਹ ਕੇਸਰੀ ਬਹੁਤ ਸੋਹਣਾ ਕਲਰ ਲੱਗਦਾ, ਲੱਗਿਆ ਹੋਵੇ ਟਰੱਕ ਚ ਨਾ, ਮਰਜ਼ੀ ਆ ਤੁਹਾਡੀ। ਮੀਂਹ ਸਾਡੇ ਬਹੁਤ ਪੈਂਦਾ ਅੱਜ ਕੱਲ, ਛਤਰੀਆਂ ਨੂੰ ਆਪਾਂ ਨੂੰ ਆਹ ਚਾਹੀਦਾ ਫੜ ਕੇ, ਉਹਦੇ ਵਿੱਚ ਬਾਰ ਲਾਈਟਾਂ ਸਪਰੇਹਾਂ ਅਮੁੱਛਾਂ ਜਿਹੜੀਆਂ ਲਾਉਣੇ ਆ ਟਰੱਕਾਂ ਅੱਗੇ, ਆਹ ਕਈ ਡੋਰੀਆਂ ਨੀ ਮਿਲਦੀਆਂ ਕਈਆਂ ਨੂੰ, ਗੱਡੀ ਸਕਾਰਪੀਓ ਪਿੱਛੇ ਬੰਨਣ ਨੂੰ ਸਾਰਾ ਕੁਛ ਪਿਆ ਯਾਰ, ਹੋਰ ਕਿ ਇੰਨਾ ਇੰਨਾ ਕੁ ਸਮਾਨ ਪਿਆ, ਤੁਸੀਂ ਆਉਂਗੇ ਉਰੇ ਤੋਂ ਬਾਰ ਲਾਈਟ ਦਿਖਾਉਂਦੇ ਨੇ ਅੰਕਲ, ਕਹਿੰਦੇ ਮੈਂ ਬਾਰ ਲਾਈਟ ਤੁਹਾਨੂੰ ਹੋਰ ਦਿਖਾਉਣਾ ਲੈ, ਪ੍ਰੈਸ਼ਰ ਹੋਰਨ, ਆਹ ਦੇਖੋ ਸਾਰਾ ਕੰਮ ਆ ਬਾਬਿਓ ਕੰਮ ਆਪਣੇ ਅੰਕਲ ਜੀ ਕੋਲ ਤਾਂ, ਆਹ ਚੱਕੇ ਟਰਾਲੀਆਂ ਨੂੰ ਚੱਕੇ ਲਾਉਣੇ ਆ, ਕੁਛ ਕਰਨਾ ਯਾਰ, ਆਪਣੇ ਘਰ ਦੀ ਦੁਕਾਨ ਆ, ਜਦੋਂ ਮਰਜ਼ੀ ਉਰੇ ਆ ਕੇ ਆਪਣਾ ਨਾਂ ਲੈ ਜਾਓ ਤੁਸੀਂ, ਠੀਕ ਹੈ। ਅੱਛਾ ਬਾਰ ਲਾਈਟਾਂ ਨਵੀਆਂ ਆਈਆਂ ਹੈ ਜੀ, ਇੰਪੋਰਟੈਂਟ, ਆਹ ਤਾਂ ਇੰਪੋਰਟੈਂਟ ਲੱਗਦੀ ਅੰਕਲ ਜੀ, ਆਹ ਤਾਂ ਮੈਨੂੰ ਇੰਪੋਰਟੈਂਟ ਲੱਗਦੀ ਆ, ਆਹ ਦੇਖੋ ਬੱਲਾ ਬੱਲਾ ਆਏ ਹਾਏ, ਅੱਗ ਕੱਢੂਗੀ ਇਹ ਤਾਂ ਬਾਈ, ਇਹਦੇ ਨਾਲ ਦੀ ਦਿੱਤੀ ਸੀ ਪਹਿਲਾਂ ਮੈਨੂੰ, ਬਹੁਤ ਸੋਹਣੀ ਚੱਲਦੀ ਆ, ਇਹ ਆਈ ਇੰਪੋਰਟੈਂਟ ਹੈ, ਇਹ ਕੱਢੂ ਅੱਖਾਂ ਚੋਂ ਗਰਦ, ਹਾਂ ਆਹ ਦੇਖ ਲਓ ਹਾਂਜੀ, ਲੁੱਕ ਵੀ ਦੇਖੋ ਤੁਸੀਂ ਕਿੰਨੀ ਸੋਹਣੀ ਆ ਜੀ, ਲੱਗੀ ਹੋਈ ਅਸੀਂ ਇਹੀ ਲਾਈ ਸੀ। ਅੱਛਾ ਜੀ, ਬੰਪਰ ਤੇ ਵੀ ਆ ਜਾਂਦੀ ਹੈ ਨਾ, ਬੰਪਰ 3 ਇੰਚ ਦਾ ਹੁੰਦਾ, ਹਾਂਜੀ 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 ਆ ਜਾਂਦੀ ਹੈ ਜੀ। ਅੱਛਾ ਪੱਤੀਆਂ ਦਾ ਹੀ ਬਹੁਤ ਫਰਕ ਆ, ਪੱਤੀਆਂ ਦੀ ਲੁੱਕ ਦਾ ਹੀ ਬਹੁਤ ਫਰਕ ਆ, ਦੇਖੋ ਹਾਂ ਇਹਦੀਆਂ ਪੱਤੀਆਂ ਆਹ ਨੇ ਦੇਸੀ ਜੀਆਂ, ਸਿੰਪਲ ਨਾਲੇ ਸਿਸਟਮ ਆ ਇਹਦਾ, ਹਾਂ ਅੱਛਾ ਜੀ, ਨਾਲੇ ਐਲ ਕੀ ਦਿੱਤੀ ਹੋਈ ਆ, ਹੁਣ ਤੂੰ ਇਹ ਨਾ ਦੇਖ ਕਿੰਨਾ ਫਰਕ ਆ, ਨਹੀਂ ਪਤਾ ਹੀ ਦਿਖੇ ਰਿਹਾ ਜੀ, ਕੁਆਲਿਟੀ ਦਾ ਹੀ ਦਿਖ ਰਿਹਾ, ਰੰਗ ਦਾ ਵੀ ਦਿਖ ਰਿਹਾ, ਹਾਂਜੀ ਆਹ ਦਿਖਾਇਓ ਮੜੀ ਚਲਾ ਕੇ,
दुकान से दिन चढ़ा दूंगी। होर नवा बहुत सारा लाइटा ने बुलटा के आप पाने 855 दी पाने जोड़ियर पाने धरना कर दू बहुत ज्यादा लाइट आ रही इंपोर्टेंट समान है सारा नंबर उपर स्क्रीन पर चल रहा मेरा भीर तंग ना कोई करे करो कि बंदा काम वाला होंगे दुकान से होर भी जिन्हें समान लेना है कॉल करो सारिया लाइटा ने तकरीबन कुछ भी लेना मॉडिफिकेशन का न्योना कुछ भी अपना डाउन सीलिंग लाइटा उसे जो मर्जी आ जाओ अंकल जी ट्रेन आला ਗੱਡੀ ਬਾਹਲੀ ਜਾਂਦੀ ਰਹੀ ਆ ਤੇ ਗੱਡੀ ਘੁਮਾਉਣ ਵਾਲੀ ਨਹੀਂ ਪਰ ਫਿਰ ਵੀ ਵੀਡੀਓ 'ਚ ਬਹੁਤ ਚਮਕ ਰਹੀ ਅੱਜ ਆ ਜਾ ਬੁਲਾ ਰਹੇ ਅੰਕਲ 9:11 ਆ ਗਿਆ ਬਾਈ ਇਹ ਕਿਸੇ ਨੂੰ ਗਿਫਟ ਦੇਣਾ ਮੁੰਡਾ ਕਦੋਂ ਦਾ ਕਹਿੰਦਾ ਸੀ ਉਹਦਾ ਬਰਥਡੇ ਸੀ ਮੈਨੂੰ ਕਹਿੰਦਾ 9:11 ਗਿਫਟ ਨਹੀਂ ਸਪੈਸ਼ਲ ਮੰਗਾਏ ਨੇ ਤਿੰਨ 9:11 ਆਏ ਨੇ ਕੰਟੇਨਰ 'ਚੋਂ ਉਹਦੇ ਸਾਹਮਣੇ ਖੋਲਣ ਲੱਗੇ ਜੀ ਅੰਕਲ ਕੋਲ ਆਪਾਂ ਜਾਏ ਹੁਣ ਮੜਾ ਆਪਾਂ ਜੌਂਡੀਅਰ ਦੀ ਏਜੰਸੀ 'ਚ ਜਾਏ ਮੜਾ ਪਤਾ ਕਰਿਆਈਏ ਵੀ ਇਹ ਟਰੈਕਟਰ ਨੂੰ ਚੱਕਰ ਕੀ ਪੈ ਗਿਆ ਤੇ ਜੇ ਤਾਂ ਮਤਲਬ ਕਿ ਜ਼ਿਆਦਾ ਵੱਡੀ ਮੁਸ਼ਕਲ ਨਾ ਹੋਈ ਫਿਰ ਤਾਂ ਆਪਾਂ ਹੋਰ ਵੀ ਲਿਆਉਂਗੇ ਨਹੀਂ ਫਿਰ ਇਹਨਾਂ ਨੂੰ ਘਰੇ ਉਹ ਕਹਿ ਦੂੰਗਾ ਵੀ ਘਰੇ ਹੀ ਸੈਟਿੰਗ ਕਰ ਜਿਓ ਤੇ ਤੁਹਾਨੂੰ ਦਿਖਾਉਣਾ ਜੌਂਡੀਅਰ ਅੱਜ ਫਿਰ ਜੌਂਡੀਅਰ ਵਾਲਿਆਂ ਦੇ ਪਹੁੰਚ ਚੁੱਕੇ ਆ ਦੇਖੋ ਬਾਬਿਓ 54.5 ਹੁਣ CRDI ਦੇ ਵਿੱਚ ਆਉਣ ਲੱਗ ਗਿਆ ਮੈਨੂੰ ਲੱਗਦਾ ਦੂਜੇ ਵਿੱਚ ਹੁਣ ਆਉਂਦਾ ਨਹੀਂਗਾ ਇਹ ਔਖਾ ਮਿਲਦਾ ਦੂਜਿਆਂ 'ਚ ਕੀ ਹਾਲ ਹੈ ਜੀ ਵਧੀਆ ਵਧੀਆ 50-50 DA 4x4 ਇਹ ਵੀ ਟਰੈਕਟਰ ਬਾਬੇ ਸੱਚੀ ਬੜਾ ਘੈਂਟ ਟਰੈਕਟਰ ਆ ਛੋਟਾ ਜਿਹਾ ਪਰ ਗਾਹ ਫੁੱਲ ਪਾਉਂਦਾ ਆਪਾਂ ਪਤਾ ਕਰਕੇ ਐਂ ਕਹਿੰਦੇ ਵੀ ਫਿਲਟਰ ਪਊਗਾ ਉਹਦਾ ਲਿਫਟ ਵਾਲਾ ਅਤੇ ਪਾਵਰ ਸਟੀਅਰਿੰਗ ਵਾਲਾ ਫਿਲਟਰ ਹੁੰਦਾ ਉਹਦੇ ਵਿੱਚ ਅਤੇ ਉਹ ਫਿਲਟਰ ਪਊਗਾ ਅਤੇ ਫਿਲਟਰ ਦੇਖਦੇ ਹਾਂ ਕੀ ਬਣਦਾ ਫਿਲਟਰ ਦਾ ਕੱਲੂ ਦੇਖਦੇ ਹਾਂ ਅਗਲੇ ਵਲੋਗ ਦੇ ਵਿੱਚ ਲਿਆਵਾਂਗੇ ਟਰੈਕਟਰ ਜਾਇਸ 'ਚ ਜੇ ਮੇਰਾ ਪੂਰਾ ਹੋ ਗਿਆ ਅਸਲ 'ਚ ਬਾਬੇ ਉਹ ਟਾਈਮਿੰਗ ਕੁਛ ਵਲੋਗ ਦਾ ਵੀ ਨਹੀਂ ਵਲੋਗ ਮੈਂ ਤੁਹਾਡੇ ਵਾਸਤੇ ਬਹੁਤ ਬਣਾ ਦੂੰਗਾ ਪਰ ਯਾਰ ਕੁਛ ਹੋਵੇਗੀ ਨਾ ਵਲੋਗ 'ਚ ਦੇਖਣ ਨੂੰ ਹੁਣ ਆਹ ਆਪਣਾ ਕਾਫੀ ਦਿਨ ਬਿਜ਼ੀ ਸੀਗੇ ਥੋੜ੍ਹਾ ਜਿਹਾ ਹੁਣ ਆਪਾਂ ਬਲੌਗਿੰਗ ਅੱਜ ਸਪਰੇਅ ਕਰੀ ਅੱਜ ਫਿਰ ਵੀ ਆਪਾਂ ਬਣਾਇਆ ਫਿਰ ਵੀ ਕੁਛ ਹਨਾ ਪਰ ਐਂ ਬਿਨਾਂ ਕੰਟੈਂਟ ਤੋਂ ਬਲੌਗ ਬਣਾਉਣ ਦਾ ਵੀ ਸਵਾਦ ਨਹੀਂ ਹੈਗਾ ਹਨਾ ਵਧੀਆ ਤੁਹਾਡੇ ਲਈ ਬਲੌਗ ਵੀ ਲੈ ਕੇ ਆਈਏ ਤੁਹਾਨੂੰ ਨੌਲੇਜ ਵੀ ਮਿਲੇ ਹਨਾ ਅਤੇ ਮੇਰਾ ਵੀਰ ਕਈ ਹੁੰਦੇ ਨੇ ਮੇਰਾ ਭਰਾ ਮਾੜੇ ਕਮੈਂਟ ਕਰਦੇ ਨੇ ਵੈਸੇ ਸਿਰਫ 2-3 ਕੇ ਨੇ ਆਪਣੇ ਨਾਲ ਤਾਂ ਇੰਨੇ ਜ਼ਿਆਦਾ ਹੈ ਨਹੀਂਗੇ ਮੇਰਾ ਵੀਰ ਕੀ ਮਿਲਦਾ ਬਾਈ ਤੁਹਾਨੂੰ ਹਨਾ ਕੁਛ ਨਹੀਂ ਗਾ ਹਨਾ ਅਸੀਂ ਕੀ ਕਰ ਡਿਲੀਟ ਕਰ ਦਿੰਦੇ ਸਾਡੀ ਟੀਮ ਡਿਲੀਟ ਕਰ ਦਿੰਦੀ ਹੈ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਗਾ ਅਤੇ ਪਿਆਰ ਨਾਲ ਰਹੋ ਕਿ ਜੇ ਕੋਈ ਊਂ ਸਲਾਹ ਦੇਣੀ ਹੈ ਪਿਆਰ ਨਾਲ ਤੁਸੀਂ ਕਰ ਸਕਦੇ ਹੋ ਗੱਲਬਾਤ ਭਾਈ ਐਂ ਨਹੀਂ ਵੀਰੇ ਐਂ ਬਣਾ ਲਾ ਹਨਾ ਸੋ ਗਲਤ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਤੁਹਾਡੇ ਘਰੇ ਵੀ ਮਾਵਾਂ ਭੈਣਾਂ ਬਾਪ ਸਭ ਦੇ ਹੈਗੇ ਨੇ ਮਾੜਾ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ ਜੇ ਮਾੜਾ ਕਮੈਂਟ ਕਰਨ ਦਾ ਜ਼ਿਆਦਾ ਹੀ ਹੈ ਵੀ ਹਾਂ ਤੁਹਾਡਾ ਸਰਦਾ ਹੀ ਨਹੀਂ ਮਾੜੇ ਕਮੈਂਟ ਕਰਨਾ ਫਿਰ ਮੇਰਾ ਵੀਰ ਥੱਲੇ ਇੱਕ ਨੰਬਰ ਜ਼ਰੂਰ ਪਾ ਦਿਆ ਕਰੋ ਆਪਦਾ ਫਿਰ ਨਾਲ ਹੈ ਨਾ ਫਿਰ ਅਸੀਂ ਤੁਹਾਨੂੰ ਪੁੱਛ ਵੀ ਲਿਆ ਕਰਾਂਗੇ ਵੀ ਭਾਈ ਦੱਸੋ ਕੀ ਪ੍ਰੋਬਲਮ ਹੈ ਹੈ ਨਾ ਸੋ ਸਿਆਣਾ ਬੰਦਾ ਚੰਗਾ ਬੰਦਾ ਕਦੇ ਕਮੈਂਟ ਮਾੜਾ ਕਰਦਾ ਨਹੀਂ ਪਹਿਲੀ ਗੱਲ ਤਾਂ ਆਪਾਂ ਘੱਟੇ ਕਰਦੇ ਹਾਂ ਹੈ ਨਾ ਸੋ ਇਹੋ ਜਿਹੀ ਲੋੜ ਵੀ ਬਾਈ ਮਾੜਾ ਹੈ ਨਾ ਸੋ ਜੇ ਤੁਹਾਨੂੰ ਲੱਗਦਾ ਵੀ ਆ ਤੁਸੀਂ ਨਹੀਂ ਰਹਿ ਸਕਦੇ ਮਾੜਾ ਕਮੈਂਟ ਕਰੇ ਬਿਨਾਂ ਸੋ ਮੇਰਾ ਵੀ ਥੱਲੇ ਨੰਬਰ ਪਾ ਦਿਆ ਕਰੋ ਆਪਦਾ ਫਿਰ ਅਸੀਂ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਪੁੱਛ ਤਾਂ ਲਿਆ ਕਰੀਏ ਭਾਈ ਕੀ ਪ੍ਰੋਬਲਮ ਕੀ ਆ ਹੈ ਨਾ ਢਿੱਡ ਦੁੱਖਦਾ ਕੀ ਹੈ ਨਾ ਹਿਸਾਬ ਤਾਂ ਵਾ ਸੋ ਸਿਆਣਾ ਬੰਦਾ ਜਿਹੜਾ ਕਦੇ ਵੀ ਇਹੋ ਜਿਹੇ ਪੁੱਠੇ ਕੰਮ ਕਰਦਾ ਹੀ ਨਹੀਂ ਅਗਲਾ ਵੀਡੀਓ ਦੇਖਦਾ ਐਪਰੀਸ਼ੀਏਟ ਕਰਦਾ ਸੋ ਬੰਦਾ ਸਪੋਰਟ ਕਰਦਾ ਸਪੋਰਟ ਕਰੋ ਯਾਰ ਬੰਦੇ ਨੂੰ ਤੁਸੀਂ ਹੈ ਨਾ ਮਾੜਾ ਕਮੈਂਟ ਆਪਣੇ ਇਹ ਨਹੀਂ ਹੈਗਾ ਵੀ ਬਹੁਤ ਨੇ ਸਿਰਫ 2-3 ਕੁ ਜਣੇ ਨੇ ਬਸ ਸੋ ਮੇਰਾ ਵੀਰ ਕੋਈ ਫਾਇਦਾ ਨਹੀਂ ਇਹਨਾਂ ਕੰਮਾਂ ਦਾ ਜੇ ਜ਼ਿਆਦਾ ਹੀ ਅਤੇ ਵਲੋਗ ਤੁਹਾਡੇ ਲਈ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ ਤੁਹਾਡੇ ਲਈ ਘੈਂਟ ਘੈਂਟ ਵਲੋਗ ਲੈ ਕੇ ਆਉਂਦੇ ਨਾ ਦੇਖਦਾ ਮੈਂ ਹੁਣ ਗੈਨੀ ਅੰਕਲ ਕੋਲ ਚੱਲਿਆ ਸੋਨਾਲੀਕਾ ਖੜਾ ਇੱਕ ਬਹੁਤ ਸੋਹਣਾ ਤੁਹਾਨੂੰ ਦਿਖਾਉਣਾ AC ਕੈਬਨ ਵਾਲਾ ਜੇ ਖੜਿਆ ਹੋਇਆ ਚਲੋ ਉੱਥੇ ਜਾਂਦੇ ਹਾਂ ਕਿ ਟਰੈਕਟਰ ਤਾਂ ਮਿਲ ਗਿਆ ਤੁਹਾਡੇ ਵਾਸਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੋਨਾਲੀਕਾ ਕਿਹੜਾ 90 ਆ ਵਰਲਡ ਟਰੈਕ ਮੈਨੂੰ ਲੱਗਦਾ CRDI ਮੈਂ ਅੰਕਲ ਤੁਹਾਨੂੰ ਚਾਬੀ ਲਿਆਵਾਂ ਫੜ ਕੇ ਅੰਦਰੋਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਅੱਜ CRDI ਪਹਿਲਾਂ ਮੈਂ ਅੰਦਰ ਜਾਇਆ ਮਾੜਾ ਫਿਰ ਅਗਲੇ ਦਿਖਾਈਏ ਅੱਜ ਟਰੈਕਟਰ ਸੋਨਾਲੀਕਾ ਵਰਲਡ ਟਰੈਕ ਚਾਬੀ ਅੰਕਲ ਲੈਣ ਗਏ ਨੇ ਆਹ ਵੀ ਖੜੇ ਨੇ 60 ਵੀ ਖੜੇ ਨੇ ਆਤਾਂ ਇਹ ਤਾਂ ਮੈਨੂੰ ਬੈਸੀ ਸੋਹਣਾ ਲੱਗਿਆ ਮੈਂ ਕਿਹਾ ਤੁਹਾਨੂੰ ਦਿਖਾ ਕੇ ਜਾਵਾਂ ਉਹ ਆ ਗਈ ਚਾਬੀ ਆ ਗਈ ਪਹਿਲਾਂ ਤਾਂ ਲੋਕ ਖੋਲੀਏ ਚੱਕੋ AC ਕੈਬਨ ਚੱਲ ਰਿਹਾ ਟਰੈਕਟਰ ਆਪਾਂ ਚੱਪਲਾਂ ਖੋਲ ਦਈਏ ਬਾਹਰ ਇਹ ਕਾਹਨੂੰ ਲਿਬੜ ਜੂਗਾ ਹੈ ਨਾ ਅਤੇ ਇਹਦੀ ਚਾਬੀ ਲੈ ਕੇ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਹੈ ਲਓ ਜੀ ਦੇਖੋ ਟਰੈਕਟਰ ਧੋਇਆ ਤੀ ਕਹਿੰਦੇ ਮੀਂਹ ਮੂੰਹ ਕਰਕੇ ਥੋੜ੍ਹਾ ਜਿਹਾ ਹਿੱਲ ਗਿਆ ਸਿਸਟਮ
ਇਸੀ ਕੇਵਨ ਤਾਂ ਕੰਪਨੀ ਵਾਲੀ ਗੱਲ ਜਨਾ ਬਣਦੀ ਆ ਹੁਣ ਕੰਪਨੀ ਦਾ ਫਿੱਟੜ ਆਵਾਜ਼ ਵੀ ਕੋਈ ਨਹੀਂ ਟਰੈਕਟਰ ਦੀ ਅੰਦਰ ਸਟਾਰਟ ਹੋ ਗਿਆ ਟਰੈਕਟਰ ਹੁਣ ਇਹਦਾ ਏਸੀ ਚਲਾਵਾਂ ਮੈਂ ਇਹਦਾ ਆਹ ਏਸੀ ਹੈ ਨਾ ਚਲੋ ਏਸੀ ਔਨ ਹੋ ਗਿਆ ਤੇਤੀ ਟੈਂਪਰੇਚਰ ਆਪਾਂ ਟੈਂਪਰੇਚਰ ਕਰ ਦਈਏ 18-16-15 ਕਰ ਦਿੰਦੇ 15 ਤੱਕ ਜਾਂਦਾ ਏਸੀ ਔਨ ਹੋ ਗਿਆ ਠੀਕ ਹੈ ਜੀ ਆਹ ਦੇਖੋ ਡੈੱਕ ਵੀ ਲੱਗਿਆ ਹੋਇਆ ਪੂਰਾ ਵਧੀਆ ਜਿਹੜੇ ਕੰਟਰੋਲ ਸਾਰੇ ਮੈਨੂੰ ਲੱਗਦਾ ਇੱਥੇ ਤੇ ਨੇ ਆਹ ਵਾਈਪਰ ਦਾ ਆ ਗਿਆ ਹੈ ਨਾ ਇਹ ਮੈਨੂੰ ਲੱਗਦਾ ਪਾਣੀ ਦੇ ਨੇ ਅਰਕ ਪਾਣੀ ਆਉਂਦਾ ਅੱਗੇ ਉਹ ਬਸ ਸਾਫ ਕਰ ਦਿਓ ਬਸ ਆਹ ਲਾਈਟਾਂ ਦੇ ਹੋਣੇ ਆਹ ਗ੍ਰਿਪ ਨੇ ਸਾਰੇ ਹੈ ਨਾ ਬਾਬੇ ਠੰਡ ਕਰਨ ਲਾ ਤੀ ਢੇ ਹੋਣ ਲੱਗ ਗਿਆ ਠੰਡਾ ਟਰੈਕਟਰ ਬੱਲਾ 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 ਕੱਡਾ ਟਰੈਕਟਰ ਹੈਗਾ ਬਹੁਤ ਵੱਡਾ ਟਰੈਕਟਰ ਆਹ ਕਿੰਨਾ ਰੇਲਾ ਜਿਹਾ ਚੱਲਦਾ ਅੱਗੇ ਨੂੰ ਕਰ ਦਿਓ ਫਾਰਵਰਡ ਮਿੱਟੀ ਬਹੁਤ ਖਰਾਬ ਹੋ ਗੰਦਾ ਹੋ ਜਾਣਾ ਟਰੈਕਟਰ ਹੈ ਨਾ ਜਦੋਂ ਮੀਂਹ ਜਿਹਨੇ ਕੰਮ ਖਰਾਬ ਕਰਤਾ ਜੇ ਹੁੰਦਾ ਸੁੱਕ ਪੱਕਾ ਜਿਹਾ ਤੁਹਾਨੂੰ ਮੈਂ ਪੂਰਾ ਘੁਮਾ ਘੁੰਮ ਕੇ ਵੀ ਦਿਖਾਉਂਦਾ ਟਰੈਕਟਰ ਹੈ ਨਾ ਸੋ ਬਾਹਲਾ ਮਿੱਟ ਖਾਨਾ 'ਚ ਪੈ ਗਿਆ ਬਾਬੇ ਸੱਚੀ ਠੰਡਾ ਹੋ ਗਿਆ ਪੂਰਾ ਚਿਲਡ ਮੋਡ ਹੋ ਗਿਆ ਅੰਦਰ ਏਸੀ ਦੀ ਸਪੀਡ ਵਧਾਈ ਆਪਾਂ ਪਲੈਟਫੋਰਮ ਵੀ ਬਹੁਤ ਸੋਹਣਾ ਟਰੈਕਟਰ ਦਾ ਹੈ ਨਾ ਅਤੇ ਆਪਾਂ ਚੱਲਦੇ ਹਾਂ ਬਾਹਰੋਂ ਦਿਖਾ ਦਿੰਦੇ ਬੰਦੇ ਨੇ ਰੱਖਿਆ ਵੀ ਬੜੇ ਸ਼ੌਂਕ ਨਾਲ ਹੋਇਆ ਤੁਹਾਨੂੰ ਦਿਖਾਉਣਾ ਕਿਵੇਂ ਬਲਡ ਟਰੈਕ ਅਤੇ ਸ਼ੌਂਕ ਨਾਲ ਦਿਖਾਉਣਾ ਤੁਹਾਨੂੰ ਇਹਦੇ ਪਹਿਲਾਂ ਧਰੇ ਮੈਂ ਪੁੱਠੇ ਕਰਕੇ ਪਾਏ ਬਾਈ ਨੇ ਫਿਰ ਰੇਡੀਅਲ ਟਾਇਰ ਜੈਲਦਾਰ ਫਿਰ ਰੇਡੀਅਲ ਟਾਇਰ ਪਾਇਆ ਪਿੱਛੇ ਪੇਟ ਵੀ ਨਹੀਂ ਅੰਦਰ ਉਹ ਪੇਟ ਵੀ ਨਹੀਂ ਖੁੱਲ੍ਹੇ ਹੋਏ ਕਹਿੰਦੇ ਵਿੱਚ ਪਾਣੀ ਵੀ ਪਾਇਆ ਹੋਇਆ ਰਿੰਮਾਂ ਦੇ ਝੋਟਾ ਬਣਾਇਆ ਹੋਇਆ ਪੂਰਾ ਤਕੜਾ ਬੋਟਾ ਕੰਮ ਜਮਾਂ ਚਲੋ ਉਹ ਬਾਬੇ ਚੱਲਦੇ ਹਾਂ ਆਪਾਂ ਵੀ ਕੰਮ ਕਰਨ ਜਿਹੜਾ ਲੈ ਕੇ ਆਇਆ ਤੇ ਡਾਈ DAP ਲੱਗਿਆ ਹੋਇਆ ਤਰਨ ਲਵਲੀ ਬਾਈ ਕਿਆ ਹਾਲ ਹੈ ਵਧੀਆ ਜੀ ਕਿੰਨੇ ਕੁ ਰਹਿ ਗਏ ਥੋੜ੍ਹੇ ਹੋ ਰਹਿ ਗਏ 42 ਥੱਲੇ ਉੱਤੇ ਹਾਂ ਹੌਲੀ ਹੌਲੀ ਤਾਰ ਦੇਣਾ ਹੁਣ ਅਸੀਂ ਇਕੱਲੇ ਕੋਈ ਨਹੀਂ ਚੁਕਾ ਦਿੰਦਾ ਮਾੜਾ ਬਣਾ ਲਈਏ ਵੀਡੀਓ ਦਰਸ਼ਕ ਵੀਰਾਂ ਨੂੰ ਦੱਸ ਦਈਏ ਵੀ ਤਾਰਤਾ ਅਸੀਂ ਕੰਮ ਹੂੰ ਆਪਣਾ ਡਾਈ ਸਾਰਾ DAP ਉੱਤਰ ਚੁੱਕਿਆ ਅਤੇ ਹੁਣ ਟਰਾਲੀ ਲਾ ਦਿੱਤੀ ਲਾਊਂਗਾ ਟਰਾਲੀ ਲਾਵਾਂ ਬੈਕਰ ਲਾ ਲੂੰਗਾ ਚੱਕੇ ਰਿਪੋਰਟ ਕੰਮ ਹੈ ਆਪਾਂ ਅਗਲੀ ਵੀਡੀਓ ਦੇ ਵਿੱਚ ਟਰੈਕਟਰ ਦਾ ਕੰਮ ਕਰਾ ਕੇ ਲੈ ਕੇ ਆਵਾਂਗੇ ਅਤੇ ਹਜੇ ਵੀ ਥੋੜ੍ਹੀ ਜਿਹੀ ਕੱਚ ਰਹਿ ਗਈ ਟਰੈਕਟਰ ਦੇ ਵਿੱਚ ਜਿਹੜੇ ਟਾਇਰ ਯਾਰ ਵੀਡੀਓ 'ਚ ਤਾਂ ਲੱਗਦੇ ਨੇ ਛੋਟੇ ਪਰ ਬਾਹਲੇ ਵੱਡੇ ਜ਼ਿਆਦਾ ਨੇ ਬਾਹਲੇ ਵੱਡੇ ਨੇ 1016 ਆਪਾਂ ਇਹਨੂੰ ਦੇਖਦੇ ਹਾਂ ਕੋਈ ਹੋਰ ਕੁਛ ਕਰਾਂਗੇ ਡਿਫਰੈਂਟ ਤੁਹਾਨੂੰ ਦਿਖਾਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ ਅਤੇ ਬਾਕੀ ਓਕੇ ਆ ਸਾਰਾ ਕੁਛ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਅਪਡੇਟਾਂ ਦੇਵਾਂਗੇ ਉੱਥੇ ਤੱਕ ਹੁਣ ਤੱਕ ਬਲੌਗ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਥੈਂਕ ਯੂ ਜੀ